चेक करो केंद्र कोई नहीं हूँ आप ऐड करा एक क्लिप में एक मिनट है थोड़ा जहाँ जूम आउट कर लें दो चेक करो केंद्र ए बर्फ जम जाती है ठोडी से इन हूँ आप करके झाड़ी है तभी नहीं दिखनी बड़े टाइम बाद पहला तो आप दर्शन दिते सारे सत श्रीकाल नवे साल दी बहुत बहुत मुबारक कुछ इदा बिजी बुजी चलते सी जिदे करके अपना टाइम नहीं लगा तो कल भी लोड़ चक्कन वेले मैं याद आया कि ब्लॉग बना तो ब्लॉग भी की कहें बनया नहीं तो बाद जो चक लिया तो फिर पता लगा मैं चल वीडियो थोड़ी जी क्लिप ऐड कर दाँगा कर देंगे बाद तो देख लो आ लोड़ चक्या भरा अपना नाल कहते मुंडे नवे न सिखा रहे हैं चेक करो केंद्र कोई नहीं हूँ आप ऐड करा एक क्लिप में एक मिनट है थोड़ा जहाँ क्या जूम आउट कर लें दो डोर में तो यार खुली रह गई क्या चेक कर लिया एक राउंडी गिड़ी मार के भार अपना है हल्का ही सगा थोड़ा तो की कहते बड़ा सिक्योरमेंट तो आप वाधू पाती है तो 8-10 हज़ार पाउंडी है सारिया चीज़ों का भार हूँ आ चको कहते दो पिछे चढ़ती एक नाल ही तीजी अगे भी शायद कहते नवी है साहिल ये कहते मुंडा साहिल टहाना का अपना पेंडू ही है मुंडा आड़ी कहते चक भी कहते टाइट एंड सिक्योर आ काम रेडी टू गो है चलो फिर चलिए बह बह के ते बाकी सब ठीक ठाक है उम्मीद है तुम भी सारे वधिया होवोगे तो हूँ ट्राई करा कंटिन्यू रखिए बाकी रब आस रहे है तो ट्रैकिंग चल रही है वधिया ठंड भी बहुत आ धुप सूरज भी लगा वधिया पर बस ठंड बहुत आ हाथ देखो मेरे मासा भी लाल हुई पर ये आप कुछ उदो आप करते दूजी ट्रैकिंग तुम तो देखे होना है ना हूँ आप करते हैं ये हैगा आ लो बॉय हैवी हॉल कह लो इन आप कम करते हैं हूँ आप लगे हैं तुर तुरते तुरते करते हैं गल्ला बातें थोड़ी आवाज की प्रॉब्लम आती होनी है क्योंकि मैक मूक है नहीं गा अगे जो वीडियो बनाने होंने मेरे को अपना ट्राईपोर्ड जहाँ नहीं होंगे जो शुरू से कहते नवा नवा चा हों वो चा जहाँ भी इदा ही कमा कमा के लंघ गया टाइम है ना काफ़ी मेरे को माइक नहीं है तू बाद शायद थोड़ी इस बार घट आऊगी बट ट्राई करूँगा अगली बार मैक मैं जरूर लैके आऊँगा जो कोई नैक्सट ब्लॉग है ना कुछ भी बनाऊंगा व्यू चेक कर सकते हैं बाबे तुम पत्थरियां पईयां सड़कां कहिंदे टैंपरेचर इस टाइम हैगा आ -14 तुहानूं थोड़ा जूम करके दिखा दिंदा ओह जी तुहानूं -14 बाकी कैम है ते अपना सुखना होर भी सिक्योर आ मैं देख लईगा चेक भी देख सकदे इधर पूरा झाकियां मारदा है दरख्तां विच्चों ते पत्थरी पई सड़क ट्रैफिक ट्रूफिक तां इधर बड़ा हुंदा नहीं ट्रक ट्रुक ही हुंदे आ माड़े मोटे ते या चलो करदे अगे आके गल्लबात हाँ जी तो आप मेरी आवाज़ थोड़ी घट आती होनी है कि कहते ट्रक के पिछे ट्रक हो ना आ अपनी कंपनी का नेम है तो आप पाई नहीं कोई वीडियो कभी तो तुम दस्या भी नहीं होना ना तो पता होना ता करके तो आप कंपनी अपनी सी खोली तो आप अपना ट्रेलर आप करते हैं ओवर साइज लोडा का काम है ये भी स्वाद कहते वखरा ही आने कहते जिन्ना कमा बन लीदा आ बद ही बन दीदा आ कि खोली ना जाए तो हजे तक तो कहीं हिलया नहीं आ गए आप 2000 किलोमीटर ऑलमोस्ट तो सनू सनू तो है नहीं गी हूँ जी पई पई आ बाकी कहते गुड टू गो आ काम मैं क्या तू एक फेरी लवा दी फिर ना आप भी देख लीए कि सारा कुछ ओके आ मैन कहते सारा कुछ गुड टू गो आ पेटी बई कहते असला वे असला मौत का समान आ कहते उत्ते भी रखी आते है पता नहीं की चीज़ आ खेती खुती के मैं लगता पानी पानी है ना जो अपना की कहें नहीं होंगे पानी पानी जिदा कि लैके जाना दूर पैप ला के अपने इंडिया च उठा कर ली इत आ चीज़ अपने मैं लगता ये तो खोल लेंगे होने तो फिर इनू बन देंगे होने तो हूँ ही गरारी गरूरी और चेन लगी पी चक भी कहते हम आप लगे ही साबे खान से तू मिलते हैं ट्रक के बच्चे जाके चाह साबे चाह बंदे मिलाइए एक इंट्रोड्यूस मिस्टर सा
ਫਲੈਟ ਬੈੱਡ ਸਿੱਖਦਾ ਇਹ ਕਹਿੰਦਾ ਮੈਂ ਚੱਲ ਆਉਂਗਾ ਲਓ ਵੀ ਕਹਿੰਦੇ ਮੜਿਓ ਪਹੁੰਚ ਗਿਆ ਵਿਨੀਪੈਗ ਕਹਿੰਦੇ ਬਰਫ ਦੇ ਗੜ੍ਹ ਵਿੱਚ ਜਿਹਨੂੰ ਆਪਾਂ ਵਿੰਟਰ ਪੈਗ ਵੀ ਕਹਿ ਸਕਦੇ ਹਾਂ ਵਿਨੀ ਤਾਂ ਘੱਟ ਆ ਵਿੰਟਰ ਜ਼ਿਆਦਾ ਰਹਿੰਦੀ ਇੱਥੇ ਆਪਾਂ ਤੇਲ ਨਹੀਂ ਭਰਾਉਣਾ ਉਹ ਟਰੱਕ ਸਟੋਪ ਆ ਉੱਥੇ ਰੁਕਦੇ ਹਾਂ ਜਾ ਕੇ ਅਤੇ ਤੇਲ ਆਪਾਂ ਇਹ ਪੰਪ ਤੋਂ ਨਹੀਂ ਭਰਾਈਦਾ ਅੱਗੇ ਭਰਾਈਦਾ ਸੀਗਾ ਜਦੋਂ ਪਹਿਲਾਂ ਟਰੱਕ ਚਲਾਉਂਦਾ ਸੀਗਾ ਮੈਂ ਦੂਜਾ ਅਤੇ ਆਪਾਂ ਭਰਾਈਦਾ ਲਾਈਟਾਂ ਵੀ ਪਤਾ ਨਹੀਂ ਸੈਂਸਰ ਦੇ ਨਾਲ ਹੀ ਕੋਈ ਆ ਗਏ ਇਹ ਕਹਿੰਦੇ ਫਲੈਸ਼ਿੰਗ ਫਲੈਸ਼ਿੰਗ ਹੋ ਗਈ ਪੂਰੀ ਡੈਸ਼ਬੋਰਡ ਦੇ ਉੱਤੇ ਇਹ ਸਨੋਅ ਕਰਕੇ ਆ ਜਾਂਦੇ ਆ ਬਟ ਆਪਾਂ ਹੁਣ ਇਹਨੂੰ ਇੱਕ ਦੀ ਨਾ ਸਵਿੱਚ ਕੱਟ ਕੇ ਲਾਵਾਂਗੇ ਆਉਂਦੇ ਜਾਣੇ ਆ ਇਹ ਸਾਰੇ ਅਤੇ ਇੱਥੇ ਰੁਕਦੇ ਹਾਂ ਹੁਣ ਖਾਂਦੇ ਪੀਂਦੇ ਹਾਂ ਕੁਛ ਮਾੜਾ ਮੋਟਾ ਅਤੇ ਫਿਰ ਲਾਈਏ ਪਾਰਕਿੰਗ ਸਪੋਟ ਉਹ ਆਪਾਂ ਨੂੰ ਖਾਲੀ ਮਿਲੀ ਗਿਆ ਉੱਦਾਂ ਤਾਂ ਕਾਫੀ ਖਾਲੀ ਆ ਅਤੇ ਆਹ ਆਪਣਾ ਕੋਈ ਭਰਾ ਹੀ ਖੜਾ ਆ ਵੱਡਾ ਭਰਾ ਕਹਿ ਸਕਦੇ ਇਹਦੇ ਐਕਸਲ ਦੇਖੋ ਮਲ ਜ਼ਿਆਦਾ ਐਕਸਲ ਆ ਇਹਦੇ ਆਹ ਟ੍ਰੇਲੇ ਦੇ ਆਹ ਦੇਖੋ ਨਾ ਆਪਣੇ ਇੰਨੇ ਨੀਗੇ ਇਹਦੇ ਤਾਂ ਬਹੁਤ ਆ ਇਹ ਵੀ ਸੂਨ ਕਹਿੰਦੇ ਲੈ ਕੇ ਆਵਾਂਗੇ ਆਲ ਗੁੱਡ ਆ ਆਲ ਗੁੱਡ ਕਹਿੰਦੇ ਗਏ ਸੀਗੇ ਇੱਥੇ ਅਤੇ ਮੈਂ ਤਾਂ ਰੋਟੀ ਰੋਟੀ ਖਾ ਲਈ ਸੀਗੀ ਇਹ ਵੀ ਨਹੀਂ ਪੈ ਤਾਂ ਥੋੜ੍ਹਾ ਹੀ ਅੱਗੇ ਆਉਂਦਾ ਅਤੇ ਰੱਖੜਾ ਲੁੱਡ ਲੁੱਡ ਚੈੱਕ ਕਰ ਲਿਆ ਸਾਰਾ ਓਕੇ ਆ ਅਤੇ ਮੈਂ ਲੱਗਾ ਸੋਹਣ ਇਹਨੂੰ ਸਾਹਿਲ ਹੁਣ ਚਲਾਊਗਾ ਆਪਣਾ ਕਹਿੰਦੇ ਕੋ ਡਰਾਈਵਰ ਵੀ ਕਹਿ ਸਕਦੇ ਹਾਂ ਟ੍ਰੇਨੀ ਵੀ ਕਹਿ ਸਕਦੇ ਹਾਂ ਟ੍ਰੇਨੀ ਗੱਲ ਭਰਾ ਹੀ ਆਪਣਾ ਵੀ ਅਤੇ ਚੱਕ ਕਹਿੰਦੇ ਹੁਣ ਲੰਬ ਲਾਊਗਾ ਆਲ ਗੁੱਡ ਆ ਚਲੋ ਚਲੀਏ ਅੰਦਰ ਆਹ ਚੈੱਕ ਕਰੋ ਕਹਿੰਦੇ ਹੈ ਹੰਬਲ ਹੰਬਲ ਕਰਾਈ ਪਈ ਹੈ ਹੰਬਲ ਐਕਸਪ੍ਰੈਸ ਥੱਲੇ ਹੁਣ ਇੱਥੇ ਨਾ ਆਪਾਂ ਹੈਵੀ ਹੌਲਰ ਲਿਖਾ ਦੇਣਾ ਯਾਰ ਇੱਦਾਂ ਜੇ ਪਤਾ ਤਾਂ ਲੱਗਿਆ ਵੀ ਮੁੰਡੇ ਹੈਵੀ ਹੌਲ ਕਰਦੇ ਆ ਸੂਨ ਕਹਿੰਦੇ ਵੀ ਹੌਲੀ ਹੌਲੀ ਪੀਟਰ ਵੀ ਲਿਆਵਾਂਗੇ ਪੀਟਰ ਬੈਲਟ ਅਤੇ ਯਾਰ ਹੋਰ ਐਤਕੀ ਆ ਨਾ ਆਪਾਂ ਵਲੋਗ ਬੜਾ ਲੰਬਾ ਨਹੀਂ ਕਰਨਾ ਕਿਉਂਕਿ ਪਹਿਲਾ ਵਲੋਗ ਆ ਬੜੇ ਟਾਈਮ ਬਾਅਦ ਆਲਮੋਸਟ ਈਅਰ ਬਾਅਦ ਈਅਰ ਤੋਂ ਵੀ ਜ਼ਿਆਦਾ ਹੀ ਹੋ ਗਿਆ ਨਾ ਉਹ ਤੋਂ ਬਾਅਦ ਹੀ ਵਲੋਗ ਪਾਉਣ ਲੱਗਾ ਮੈਂ ਅਤੇ ਬਾਹਲਾ ਲੰਬਾ ਨਹੀਂ ਆਪਾਂ ਇਹ ਰੱਖਣਾ ਨਾ ਅੱਜ ਦਾ ਹੁਣ ਕੱਲ੍ਹ ਦਾ ਥੋੜ੍ਹਾ ਜਿਹਾ ਆਪਾਂ ਐਡ ਕਰਾਂਗੇ ਜਿੱਥੇ ਲੋਡ ਡਿਲੀਵਰ ਕਰਨਾ ਨਾ ਜੇ ਪਿਕਅਪ ਦਾ ਨਹੀਂ ਦਿਖਾਇਆ ਡਿਲੀਵਰੀ ਦਾ ਤੁਹਾਨੂੰ ਜ਼ਰੂਰ ਦਿਖਾਵਾਂਗੇ ਅਤੇ ਉਹ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਅਗਲਾ ਵਲੋਗ ਕਿੱਦਾਂ ਕੀ ਹਿਸਾਬ ਕਿਤਾਬ ਹੈ ਆਪਾਂ ਵਾਪਸੀ 'ਤੇ ਬਣਾਵਾਂਗੇ ਨਾ ਕੀ ਲੋਡ ਚੱਕਦੇ ਹਾਂ ਫਿਰ ਬਾਹਲਾ ਲੰਬਾ ਨਹੀਂ ਆਪਾਂ ਇਹਨੂੰ ਕਰਨਾ ਅਤੇ ਹੁਣ ਮੈਂ ਲੱਗਾ ਸੌਣ ਅਤੇ ਲੈ ਵੀ ਜਾਂਦੇ ਚਾਹ ਲਿਆਇਆ ਮੁੰਡਾ ਚਾਹ ਕੋਟ ਐਂ ਪਾਇਆ ਜਿਵੇਂ ਕਹਿੰਦੇ ਹਿਮਾਲਿਆ ਦੀ ਚੋਟੀ ਤੋਂ ਆਇਆ ਹੁੰਦਾ ਉੱਤਰ ਕੇ ਹੈ ਕਹਿੰਦੇ ਮਾਊਂਟ ਐਵਰੈਸਟ 'ਤੇ ਚੜ੍ਹਨਾ ਹੁਣ ਇਹਨੇ ਮੈਨੀਟੋਬਾ ਚੱਕ ਵੀ ਕਹਿੰਦੇ ਬਸ ਐਂ ਹੀ ਹੁੰਦਾ ਬਾਹਰ ਕੋਟ ਦੇ ਅੰਦਰ ਕਹਿੰਦੇ ਲਾ ਕੇ ਆਰਾਮ ਨਾਲ ਬੈਠੋ ਅੰਦਰ ਤਾਂ ਕਹਿੰਦੇ ਹੀਟ ਇੰਨੀ ਹੁੰਦੀ ਹੈ ਜਿੱਦਾਂ ਕਿਤੇ ਸੋਨਾ ਬਾਥ ਲੈ ਰਹੇ ਹੁੰਦੇ ਹੁੰਦੇ ਆ ਕਹਿੰਦੇ ਇੱਦਾਂ ਦੀ ਨਾ ਇਹ ਸਾਡਾ ਕੋਕਪਿਟ ਪਾਇਲਟਸ ਦਾ ਹੈ ਪਾਇਲਟ ਹੈ ਪਾਇਲਟ ਤੋਂ ਭਰਾਵਾ ਔਖਾ ਕੰਮ ਆ ਇਹਦਾ ਪਾਇਲਟ ਵੀ 12 ਕੁ ਘੰਟਿਆਂ 'ਚ ਪਹੁੰਚ ਜਾਂਦੇ ਆ ਅਸੀਂ ਤੇ ਹਾਂ ਪਾਇਲਟ ਵੀ 12 ਘੰਟਿਆਂ 'ਚ ਪਹੁੰਚ ਜਾਂਦੇ ਆ ਡਰਾਈਵਰ ਦਾ ਤਾਂ ਕੁਛ ਪਤਾ ਹੀ ਨਹੀਂ ਕਦੋਂ ਨਿਕਲੇ ਕਦੋਂ ਪਹੁੰਚਣਾ ਅਤੇ ਫਿਰ ਤੁਸੀਂ ਆਪੇ ਦੇਖ ਲਓ ਕਿੰਨਾ ਫਰਕ ਆ ਨਾ ਅਤੇ ਬਾਕੀ ਸਵਾਦ ਪੂਰਾ ਆ ਯਾਰ ਇੱਕ ਗੱਲ ਜ਼ਰੂਰ ਮੈਂ ਕਹਿਣੀ ਆ ਕਈਆਂ ਨੂੰ ਲੱਗਦਾ ਹੁਣ ਮੈਨੂੰ ਵੀ ਲੱਗਦਾ ਸੀਗਾ ਠੰਡ ਹੁੰਦੀ ਕਿੱਦਾਂ ਅੱਗੇ ਕਰਦੇ ਨਾ ਇਹ ਕੰਮ ਇੱਦਾਂ ਬਾਹਰ ਨਿਕਲ ਕੇ ਸੰਗਲ ਪਾਉਣ ਵਾਲਾ ਪਰ ਯਾਰ ਨਹੀਂ ਇਹ ਚੀਜ਼ ਆ ਨਾ ਜਿਹੜਾ ਕਰੂਗਾ ਉਹ ਹੀ ਇਹਦੀ ਫੀਲ ਜਾਣ ਸਕਦਾ ਮੈਂ ਵੀ ਉਹ ਭੁਲੇਖੇ 'ਚ ਸੀ ਅਤੇ ਬਟ ਹੁਣ ਆਪਾਂ ਜਦੋਂ ਦਾ ਇਹ ਕੰਮ ਸ਼ੁਰੂ ਕੀਤਾ ਸਾਡਾ ਦਿਲ ਨਹੀਂ ਕਰਦਾ ਦੂਜਾ ਟ੍ਰੇਲਰ ਵੀ ਹੈਗਾ ਆਪਣੇ ਕੋਲ ਜਿਹੜਾ ਚਲਾਉਂਦਾ ਹੁੰਦਾ ਸੀ ਮੈਂ ਬਟ ਨਹੀਂ ਉਹ ਖੜਾ ਹੀ ਉਵੇਂ ਉਹ ਨਹੀਂ ਕਰਨਾ ਆਪਾਂ ਕੰਮ ਇਹਦੀ ਕਹਿੰਦੇ ਨਾ ਰੋਡ 'ਤੇ ਰਿਸਪੈਕਟ ਜਿਹਨੂੰ ਮਿਲਦੀ ਹੈ ਕੰਮ 'ਚ ਰਿਸਪੈਕਟ ਬਹੁਤ ਹੈ ਯਾਰ ਪੈਸਾ ਤਾਂ ਹੈਗਾ ਹੀ ਹੈਗਾ ਹੈ ਨਾ ਜੇ ਤੁਸੀਂ ਬਾਹਰ ਨਿਕਲ ਕੇ ਕੋਈ ਕੰਮ ਹੱਥੀ ਕਰੋਗੇ ਅਫਕੋਰਸ ਪੈਸਾ ਵੱਧ ਮਿਲੂਗਾ ਬਟ ਰਿਸਪੈਕਟ ਵੀ ਬਹੁਤ ਮਿਲਦੀ ਆ ਦੂਰੋਂ ਦੂਰੋਂ ਪਰੇ ਹੋ ਜਾਂਦੇ ਜਦੋਂ ਓਵਰਸਾਈਜ਼ ਲੋਡ ਚੱਕਿਆ ਹੁੰਦਾ ਆਹ ਲੋਡ ਆਪਣਾ ਲੀਗਲ ਆ ਸਾਰੇ ਪਾਸੇ ਅੰਦਰ ਆ ਟ੍ਰੇਲਰ 'ਚ ਹੁਣ ਜੇ ਕੋਈ ਓਵਰਸਾਈਜ਼ ਜਿੱਦਣ ਵੀ ਮਿਲਿਆ ਆਪਾਂ ਨੂੰ ਜਿਵੇਂ ਵੀ ਆ ਕੋਈ US ਜਾਂ ਕੈਨੇਡਾ ਕਿਤੇ ਵੀ ਮਿਲਿਆ ਫਿਰ ਤੁਹਾਨੂੰ ਚੱਕ ਕੇ ਦਿਖਾਵਾਂਗੇ ਕੀ ਹਿਸਾਬ ਕਿਤਾਬ ਹੁੰਦਾ ਨਾ ਓਵਰਸਾਈਜ਼ ਦਾ ਕੋਈ ਕਿਉਂਕਿ ਆਪਣੇ ਬੰਦੇ ਕਿਸੇ ਨੇ ਵੀ ਪੰਜਾਬੀ ਹੋ ਗਏ ਆ ਨਾ ਕਿਸੇ ਕੋਈ ਇਹ ਚੀਜ਼ ਕੰਮ ਕਰਦੇ ਆ ਜਾਂ ਬਹੁਤ ਘੱਟ ਕਰਦੇ ਆ ਪਾਉਂਦੇ ਨਹੀਂ ਹੈ ਨਾ ਕੁਛ ਵੀ ਜੇ ਕਰਦੇ ਵੀ ਆ 100 'ਚ 2-4 ਹੋਣਗੇ
ਆਉਣਗੇ ਵੀ ਹਨਾ ਕਰਦੇ ਆ ਪਾਉਂਦੇ ਆ ਟਿਕਟੋਕਾਂ ਪਰ ਯੂਟਿਊਬ ਤੇ ਕੋਈ ਨਹੀਂਗਾ ਹੈਗਾ ਇਹ ਕੰਮ ਬਾਰੇ ਹੁਣ ਆਪਾਂ ਇਸ ਫੀਲਡ 'ਚ ਆ ਗਏ ਹਾਂ ਆਪਾਂ ਇਸ ਫੀਲਡ 'ਚ ਇੱਥੇ ਲਿਮਿਟਡ ਨਹੀਂ ਰਹਿਣਾ ਬਹੁਤ ਅੱਗੇ ਜਾਣਾ ਹਜੇ ਇਹ ਤਾਂ ਇਹ ਸਟਾਰਟਅਪ ਕਹਿੰਦੇ ਜਿਹਨੂੰ ਕਹਿ ਦਿੰਦੇ ਨਾ ਸੈਟਅਪ ਸਟਾਰਟਅਪ ਸੈਟਅਪ ਉਹ ਚੀਜ਼ ਆ ਆਪਾਂ ਜਿਹੜਾ ਕੰਮ ਕਰਨਾ ਉਹ ਜੇ ਅਤੇ ਉਹ ਇੱਥੋਂ ਹੋਰ ਵੀ ਜ਼ਿਆਦਾ ਇੰਟੈਂਸ ਹੋਊਗਾ ਮੀਨ ਕਿ ਆਪਾਂ ਤੁਹਾਨੂੰ ਦਿਖਾਵਾਂਗੇ ਹੁਣ ਆਪਾਂ ਤਾਂ ਹੀ ਇਹ ਕੰਮ ਇੱਕ ਤਾਂ ਵੀ ਇਹ ਵੀ ਚੱਕਰ ਸੀਗਾ ਚੱਲ ਯੂਟਿਊਬ ਬਣਾਉਂਦੇ ਹਾਂ ਕੁਛ ਵੱਖਰਾ ਕੰਟੈਂਟ ਲੈ ਕੇ ਆਈਏ ਜਿੱਦਾਂ ਕਿ ਹੁਣ ਸਾਰੇ ਹੀ ਆਪਣੇ ਭਰਾ ਕੀ ਕਹਿੰਦੇ ਆ ਡਰਾਈਵਨ ਅਤੇ ਕੋਈ ਰੀਫਰ ਅਤੇ ਕੋਈ ਫਲੈਟ ਬੈੱਡ ਵੀ ਸੇਮ ਇੱਦਾਂ ਦਾ ਹੀ ਆ ਬਟ ਥੋੜ੍ਹਾ ਜਿਹਾ ਡਿਫਰੈਂਟ ਥੋੜ੍ਹਾ ਜਿਹਾ ਟ੍ਰਿਕੀ ਥੋੜ੍ਹਾ ਜਿਹਾ ਹੋਰ ਵੀ ਜ਼ਿੰਮੇਵਾਰੀ ਵਾਲਾ ਕੰਮ ਹੋ ਜਾਂਦਾ ਕਿਉਂਕਿ ਓਵਰ ਸਾਈਜ਼ ਲੋਡ ਹੁੰਦਾ ਇਹ ਨਹੀਂ ਕਿ ਮੈਂ ਕਰ ਸਕਦਾ ਕਿ ਕੋਈ ਨਹੀਂ ਕਰ ਸਕਦਾ ਹਰ ਕੋਈ ਕਰ ਸਕਦਾ ਬਟ ਤੁਹਾਡੇ ਕਹਿੰਦੇ ਨਾ ਦਿਲ 'ਚ ਜੋ ਦਿਲ 'ਚ ਆ ਤੁਹਾਡੇ ਜੇ ਜਿਗਰਾ ਜਾਂ ਕਹਿ ਲਓ ਤੁਹਾਡੇ ਦਿਲ 'ਚ ਕੋਈ ਕੰਮ ਕਰਨ ਦੀ ਆਪਣੀ ਹੈਗੀ ਆ ਸ਼ੌਂਕ ਰੱਖਦੇ ਆ ਤੁਸੀਂ ਜੋ ਮਰਜ਼ੀ ਕਰ ਸਕਦੇ ਆ ਕੁਛ ਵੀ ਜਹਾਜ਼ ਵੀ ਚਲਾ ਸਕਦੇ ਆ ਆਪਣੇ ਦਿਲ 'ਚ ਸੀਗਾ ਕੁਛ ਵੱਖਰਾ ਕਰਨਾ ਹੈ ਨਾ ਕਿਸੇ ਨਾਲ ਰੈਟ ਰੇਸ 'ਚ ਨਹੀਂ ਆਪਾਂ ਭੱਜਣਾ ਅਤੇ ਆਪਾਂ ਇਹ ਫੀਲਡ ਮੈਨੂੰ ਵਧੀਆ ਲੱਗੀ ਟਰੈਕਿੰਗ ਦੇ ਵਿੱਚ ਆਪਾਂ ਜਿੰਨੀ ਕੁ ਨੌਲੇਜ ਇੱਧਰ ਉੱਧਰੋਂ ਇਕੱਠੀ ਕੀਤੀ ਕਿਸੇ ਤੋਂ ਨਹੀਂ ਸਿੱਖਿਆ ਯਾਰ ਇਹ ਵੀ ਨਹੀਂ ਕੋਈ ਚੱਕਰ ਕਿ ਉਹ ਯਾਰ ਕਿੱਦਾਂ ਕਰਨਾ ਕੀ ਨਹੀਂ ਇੰਟਰਸਟ ਦੀ ਗੱਲ ਜਦੋਂ ਹੁੰਦੀ ਨਾ ਬੰਦਾ ਆਪੇ ਸਿੱਖ ਜਾਂਦਾ ਸਾਰਾ ਕੁਛ ਇਸ ਲਈ ਤੁਹਾਡੇ 'ਚ ਜਜ਼ਬਾ ਹੋਣਾ ਹੀ ਮੇਨ ਗੱਲ ਆ ਸਿੱਖਣ ਮੈਂ ਹੁਣ ਕਿਸੇ ਤੋਂ ਨਹੀਂ ਸਿੱਖਿਆ ਮੈਂ ਟ੍ਰੇਲਰ ਵੀ ਉਵੇਂ ਬਾਏ ਕਰ ਲਿਆ ਪਹਿਲਾਂ ਲੋਡ ਵੀ ਚੱਕ ਲਿਆ ਸੀ ਬਸ ਵੀ ਝਾਕਾ ਖੁੱਲ੍ਹ ਗਿਆ ਇੱਕ ਦੋ ਲੋਡਾਂ 'ਚ ਹੁਣ ਤਾਂ ਮੈਂ ਕਾਫੀ ਕਾਫੀ ਲੋਡ ਲਾ ਲਏ ਇਹਨਾਂ ਹੈ ਨਾ ਅਤੇ ਕੀ ਕਹਿੰਦੇ ਹੁਣ ਗਾਹ ਆਪਾਂ ਹੋਰ ਵੀ ਲਾਈ ਜਾਣੇ ਆ ਭਰਾ ਆ ਹੁਣ ਭਰਾ ਵੀ ਇੰਟਰਸਟਡ ਸੀਗਾ ਆਪਣਾ ਇਹ ਆਪਾਂ ਮੈਂ ਕਿਹਾ ਆ ਜਾ ਬਈ ਚੱਕ ਦੇ ਫੱਟੇ ਤੂੰ ਵੀ ਹੁਣ ਹੈ ਨਾ ਅਤੇ ਹੱਥ ਹੁੱਥ ਖੋਲੂਗਾ ਫਿਰ ਚਲਾਈ ਚਲਾਂਗੇ ਨਾਲ ਹੈ ਨਾ ਜਿੱਦਾਂ ਵੀ ਕਦੀ ਇਹ ਚੱਲ ਗਿਆ ਕਦੀ ਮੈਂ ਚੱਲ ਗਿਆ ਅਤੇ ਦੂਜਾ ਟਰੱਕ ਵੀ ਹੈਗਾ ਉਹ ਚੱਲੀ ਜਾਂਦਾ ਜਿੱਥੇ ਚੱਲਦਾ ਤੁਹਾਨੂੰ ਪਤਾ ਹੀ ਆ ਅਤੇ ਉਹਦੀ ਵੀ ਗੱਲ ਕਰਾਂਗੇ ਫਿਰ ਆਪਾਂ ਕਿਤੇ ਉਹ ਵੀ ਦੇਖਦੇ ਹਾਂ ਬਹੁਤ ਮੈਸੇਜ ਆਉਂਦੇ ਆ ਆਪਣੇ ਕਈ ਬਾਈ ਕਹਿੰਦੇ ਆ ਨਾ ਹਿੰਦੀ ਮੇਂ ਬਲੌਗ ਬਣਾਓ ਯਾਰ ਬਣਾਏਗੇ ਕੋਈ ਬਾਤ ਨਹੀਂ ਅਭੀ ਦੁਬਾਰਾ ਆ ਗਏ ਹੈ ਬਸ ਦੇਖਦੇ ਜਾਓ ਕਿਆ ਕਿਆ ਬਣਦਾ ਹੈ ਕੋਈ ਬਾਤ ਨਹੀਂ ਇੱਕ ਗੱਲ ਯਾਰ ਹੋਰ ਆਪਾਂ ਤੁਹਾਡੇ ਨਾਲ ਕਰਨੀ ਆ ਤੁਸੀਂ ਇੱਕ ਚੀਜ਼ ਤਾਂ ਨੋਟਿਸ ਕਰ ਹੀ ਲਈ ਹੋਣੀ ਹੁਣ ਦਾ ਹੀ ਹਨਾ ਜਦੋਂ ਮੈਂ ਕਿਉਂਕਿ ਪਹਿਲਾਂ ਵਲੌਗ ਬਣਾਉਂਦਾ ਹੁੰਦਾ ਸੀ ਹੁਣ ਕੀ ਆ ਚੀਜ਼ ਉਹ ਹੁਣ ਆਪਾਂ ਤੁਸੀਂ ਗੈਸ ਕਰ ਲਓ ਜਾਂ ਚਲੋ ਦੱਸ ਹੀ ਦਿੰਦੇ ਹਾਂ ਕਹਿ ਲਓ ਉਹ ਹੋ ਗਏ ਆਪਾਂ ਮੋਟੇ ਦੇਖੋ ਬਹੁਤ ਹੋ ਗਏ ਹਾਂ ਭਾਰ ਬਹੁਤ ਵਧਾ ਲਿਆ ਕਿਉਂਕਿ ਜਦੋਂ ਮੈਂ ਨਾ ਪਹਿਲਾਂ ਵਲੌਗ ਬਣਾਉਣੇ ਸ਼ੁਰੂ ਕੀਤੇ ਸੀਗੇ ਉਦੋਂ ਮੈਂ 2-3 ਮਹੀਨੇ ਡਾਇਟ ਕੀਤੀ ਸੀ 93-94 ਕੇਜੀ ਤੋਂ ਨਾ ਮੈਂ 78 'ਤੇ ਆ ਗਿਆ ਸੀਗਾ ਸਟ੍ਰਿਕਟ ਡਾਇਟ ਕੋਈ ਸ਼ਨੀ ਬਾਹਰੋਂ ਖਾਣਾ ਅਤੇ ਹੁਣ ਆਪਣਾ ਹਾਲ ਫੇ ਉਹੀ ਆ ਕੁਛ ਅਤੇ ਉਹ ਵੀ ਹੁਣ ਆਪਾਂ ਫਿਰ 2 ਮਹੀਨੇ ਵੀ ਬਹੁਤ ਜ਼ਿਆਦਾ ਕਹਿ ਤਾਂ 1.5 ਮਹੀਨੇ 'ਚ ਹੀ 10-12 ਕੇਜੀ ਲੂਜ਼ ਕਰ ਲੈਣਾ ਹੁਣ ਕਈਆਂ ਲਈ ਲੱਗਦਾ ਹੋਊਗਾ ਗੱਪਾਂ ਬਟ ਇਹ ਆਪਾਂ ਕਰਕੇ ਦਿਖਾਵਾਂਗੇ ਕਿਉਂਕਿ ਉਦੋਂ ਆਪਾਂ ਪਤਲੇ ਸੀਗੇ ਹੋ ਉਦੋਂ ਵੀ ਮੈਂ ਇਹ ਮੋਟਾ ਗਿਆ ਸੀਗਾ ਉਹ ਤੋਂ ਪਹਿਲਾਂ ਮੈਂ ਲੌਂਗ 'ਤੇ ਕਰਦਾ ਸੀ ਫਿਰ ਮੈਂ ਟਰੈਕਿੰਗ ਡਰੋਪ ਕੀਤੀ 2-3 ਮਹੀਨੇ ਲੋਕਲ ਕੀਤਾ ਥੋੜ੍ਹਾ ਜਿਹਾ ਕੰਮ ਫਿਰ ਪਤਲਾ ਹੋਇਆ ਫਿਰ ਵਲੌਗਿੰਗ ਉਦੋਂ ਸ਼ੁਰੂ ਕੀਤੀ ਸੀਗੀ ਨਾ ਜਦੋਂ ਪਹਿਲਾਂ ਵਲੌਗ ਪਾਇਆ ਮੈਂ ਅਤੇ ਹੁਣ ਆਪਾਂ ਮੋਟੇ ਤਾਂ ਫਿਰ ਉੱਦਾਂ ਦੇ ਹੋ ਗਏ ਹਾਂ ਕਿਉਂਕਿ ਭਾਰ ਮੈਂ ਦੇਖ ਲਿਆ ਮੈਂ ਕਿਹਾ ਲੈ ਵੀ ਟੱਚ ਕਰਤਾ ਆਪਾਂ 93-94 ਨੂੰ ਹੁਣ ਆਪਾਂ 80 ਬਲੋ ਲੈ ਕੇ ਆਉਣਾ ਬਸ ਵੈਰੀ ਸੂਨ ਹੈ ਨਾ ਆਹ 2 ਕੁ ਮਹੀਨੇ ਆ ਮੈਂ ਕਿਹਾ ਸਿਆਲਾਂ ਦੇ ਲੰਘੇ ਹੋਣ ਕਿਉਂਕਿ ਗਰਮੀਆਂ ਦੇ ਵਿੱਚ ਫਿਰ ਥੋੜ੍ਹਾ ਜਿਹਾ ਰਨਿੰਗ ਰੁਨਿੰਗ ਵੱਧ ਲੱਗ ਜਾਂਦੀ ਆ ਹੈ ਨਾ ਬਾਹਰ ਬੰਦਾ ਆਊਟਡੋਰ ਐਕਟੀਵਿਟੀਜ਼ ਕਰ ਲੈਂਦਾ ਆ ਅਤੇ ਫਿੱਟ ਰਹਿੰਦਾ ਆ ਨਾ ਯੂ ਨੋ ਦੈਟ ਹੈ ਨਾ ਇਹ ਚੱਕਰ ਆ ਇੰਡੀਆ 'ਚ ਹੀ ਲੱਗਦਾ ਹੁੰਦਾ ਬਾਹਰ ਨਜ਼ਾਰੇ ਨਜ਼ਾਰੇ ਬਹੁਤ ਆ ਕੰਮ ਕਰਕੇ ਨਜ਼ਾਰੇ ਬਹੁਤ ਆ ਵਿਹਲਿਆਂ ਦੇ ਨਹੀਂ ਇਹ ਚੱਕਰ ਵਿਹਲਿਆਂ ਦੇ ਤਾਂ ਯਾਰ ਇੰਡੀਆ ਵੀ ਕੀ ਆ ਨਾ ਤੁਸੀਂ ਤੁਹਾਨੂੰ ਪਤਾ ਹੀ ਆ ਕੀ ਕਹਿ ਸਕਦੇ ਹਾਂ ਹਰ ਪਾਸੇ ਇੰਡੀਆ ਕਿਤੇ ਪਾਕਿਸਤਾਨ ਭਰਾ ਬਹੁਤ ਦੇਖਦੇ ਆ ਪਾਕਿਸਤਾਨ ਇੰਡੀਆ ਤੋਂ ਅਤੇ ਸਾਰਿਆਂ ਨੂੰ ਯਾਰ ਦਿਲੋਂ ਰਿਸਪੈਕਟ ਆ ਡਰਾਈਵਰਾਂ ਨੂੰ ਵੀ ਜਿਹੜੇ ਵੀ ਕੰਮ ਕਰਦੇ ਮਿਹਨਤ ਕਰਦੇ ਆ ਕਿਤੇ ਵੀ ਸਾਰੇ ਭਰਾ ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰਹਿਣ ਮਿਹਨਤਾਂ ਕਰਨ ਘਰਦਿਆਂ ਦੇ ਨਾਮ ਰੋਸ਼ਨ ਕਰਨ ਹੈ ਨਾ ਵਧੀਆ ਵਧੀਆ ਕਾਰੋਬਾਰ ਸੈੱਟ ਕਰਨ ਗੱਡੀਆਂ ਕੱਪੜੇ ਛੱਪੜੇ ਕੋਠੀਆਂ ਕਾਰੋਬਾਰ ਖੜ੍ਹੇ ਕਰਨ ਆਪਾਂ ਤਾਂ ਇਹੀ ਚਾਹੁੰਦੇ ਹਾਂ ਆਪਾਂ ਵੀ ਇਸ ਚੀਜ਼ਾਂ ਕਰਕੇ ਹੀ ਇੱਥੇ ਆਏ ਹਾਂ ਗੱਲ ਹੀ ਹੋ ਗਈ ਅਤੇ ਬਾਕੀ ਹੁਣ ਆਪਾਂ ਲੱਗੇ ਆ ਪੈਣ ਗੱਲ ਆਪਾਂ ਕੱਲ੍ਹ ਵੀ ਕਰਨੀ ਹੈ ਵਲੌਗ ਥੋੜ੍ਹਾ ਜਿਹਾ ਮੈਂ ਛੋਟ ਰੱਖਦੀ ਟਰਾਈ ਕਰਨ ਦਿਆਂ ਹੈ ਨਾ ਸ਼ੋਰਟ ਹੀ ਹੋਏ ਕਿਉਂਕਿ ਪਹਿਲਾ ਵਲੌਗ ਆ ਬੜੇ ਬੰਦਿਆਂ ਨੇ ਅਜੇ ਇਗਨੋਰ ਕਰਨਾ ਆ ਅਤੇ ਆਪਾਂ ਚਾਹੁੰਦੇ ਨਹੀਂ ਕਿ ਵੀ ਹੈ ਨਾ ਕਿ ਬੋਰ ਹੋਏ ਇਸ ਲਈ ਆਪਾਂ ਕਰਦੇ ਹਾਂ ਸਵੇਰੇ ਗੱਲ ਚੱਕੋ ਵੀ ਕਹਿੰਦੇ ਹਾਂ ਲਓ ਜੀ ਖੋਲਤਾ ਆ ਯਾਰ ਵੀਡੀਓ ਬਣਾਉਂਦਾ ਟਾਈਮ ਨਹੀਂ ਲੱਗਾ ਠੰਡ ਬਹੁਤ ਹੀ ਮੈਂ ਕਿਹਾ ਫੋਨ ਨਾ ਫਰੀਜ਼ ਹੋ ਜੇ ਅਤੇ ਇੱਦਾਂ ਇਹ ਖੋਲਿਆ ਦੀ ਆਹ ਦੇ ਨੈੱਕ ਆਪਣੀ ਹੁਣ ਇਹਨਾਂ ਨੇ ਆਹ ਟਰੈਕਟਰ ਲਿਆ ਇਹ ਤਾਂ ਐਂ ਲਾ ਲੈਣਾ ਇਹਨੂੰ ਹੁੱਕ ਕਰਕੇ ਉਹਦੇ ਇੱਦਾਂ ਇਹਨਾਂ ਨੇ ਲਾ ਲੈਣਾ ਆ ਸਾਰੀਆਂ ਸਟੈਪਾਂ ਸਟੂਪਾਂ ਆਪਾਂ ਖੋਲਤੀਆਂ ਸੰਗਲ ਸੁੰਗਲ ਆਹ 'ਤੇ ਪਈਆਂ ਅਤੇ ਬਸ ਹੁਣ ਇਹਨਾਂ ਨੇ ਇੱਥੋਂ ਹੁੱਕ ਕਰਕੇ ਅਤੇ ਚੱਕ ਲੈਣਾ ਕੰਮ ਸਾਰਾ ਕੁਛ ਵੀ ਅਨਸਕਿਓਰ ਕਰਤਾ ਆਪਾਂ ਮੈਂ ਤੁਹਾਨੂੰ ਦਿਖਾਉਂਦਾ ਅੱਗੇ ਵੀ ਐਂ ਚੱਲਦਾ ਕਹਿੰਦੇ ਕੰਮ ਹੈ ਠੰਡ -15 ਆ ਹਵਾ ਹੁਵਾ ਨਹੀਂ ਵਗਦੀ ਕੱਪੜੇ ਕੁੱਪੜੇ ਪਾਏ ਹੁਣ ਫਿਰ ਨਹੀਂ ਲੱਗਦੀ ਮੈਨੂੰ ਤਾਂ ਗਰਮੀ ਲੱਗਣ ਲੱਗ ਪਈ ਭਰਾਵਾ ਇੰਨੀ ਕੀ ਕਹਿੰਦੇ ਆ ਉਹ
ਜ਼ੋਰ ਲੱਗਦਾ ਨਾ ਬੰਦੇ ਦਾ ਜਦੋਂ ਠੰਡ ਠੁੰਡ ਕਿੱਥੇ ਰਹਿੰਦੀ ਫਿਰ ਯਾਦ ਤਾਂ ਰਾਤੀ ਸਨੋਹ ਪੈਂਦੀ ਸੀ ਕਿਤੇ ਪਤਾ ਨਹੀਂ ਪੈਂਦੀ ਸੀ ਘਰੇ ਉੜਦੀ ਸੀ ਅਤੇ ਸਾਹਿਲ ਚਲਾਉਂਦਾ ਸੀ ਆਹ ਤਾਂ ਭਰਿਆ ਪਿਆ ਟਰੱਕ ਮੂਹਰੇ ਹੋ ਜਾਣਾ ਸਨੋਹ ਨਾਲ ਚੈੱਕ ਕਰੋ ਕਹਿੰਦੇ ਉਹ ਢੇਰ ਦੇਖੋ ਇੱਧਰ ਬਰਫ ਦੇ ਇਹ ਕੋਈ ਪਲਾਂਟ ਪਲੂੰਟ ਆ ਪਏ ਅਤੇ ਪਰਲੇ ਪਾਸੇ ਕੰਬਾਈਨਾਂ ਵੀ ਖੜੀਆਂ ਆ ਦਿਖਾਉਂਦਾ ਤੁਹਾਨੂੰ ਮੈਂ ਚੈੱਕ ਕਰੋ ਕਹਿੰਦੇ ਐਂ ਬਰਫ ਜੰਮਿਆ ਦੀ ਆ ਠੋਡੀ ਦੇ ਇਹਨੂੰ ਹੁਣ ਆਪਾਂ ਐਂ ਕਰਕੇ ਝਾੜੀ ਆ ਤਾਂ ਵੀ ਨਹੀਂ ਦਿਸਣੀ ਇਹ ਟਰੱਕ ਦੇ ਵਿੱਚ ਆ ਗਏ ਨਾ ਜਦੋਂ ਉਹ ਹੋਇਆ ਆਪਣਾ ਕੀ ਕਹਿੰਦੇ ਆ ਯਾਰ ਹੀਟ ਲੱਗੀ ਨਾ ਥੋੜ੍ਹੀ ਫਿਰ ਨੇ ਆਪੇ ਪਾਣੀ ਜਿਹਾ ਬਣ ਜਾਣਾ ਇੱਦਾਂ ਸਾਲੀ ਆ ਮੈਂ ਸ਼ਾਇਦ ਦੇਖਦਾ ਹੁੰਦਾ ਸੀਗਾ ਗੋਰੇ ਗੋਰਿਆਂ ਦੇ ਲੈ ਵੀ ਕਹਿੰਦੇ ਮੁੱਛਾਂ ਦੇ ਵੀ ਆ ਕੰਮ ਕਹਿੰਦੇ ਚੱਕ ਮੈਂ ਹੀ ਰੱਖਣਾ ਪਰ ਇੱਕ ਗੱਲ ਆ ਯਾਰ ਜਦੋਂ ਕਿੱਦਾਂ ਕੰਮ ਕਰਦੇ ਹਾਂ ਨਾ ਫਿਰ ਆਪਾਂ ਨੂੰ ਉਹ ਨਹੀਂ ਹੁੰਦਾ ਫੀਲ ਠੰਡ ਠੁੰਡ ਨਹੀਂ ਲੱਗਦੀ ਆ ਮੂੰਹ 'ਤੇ ਦਾੜੀ 'ਤੇ ਜੰਮੀ ਉਹਦਾ ਮਫਲਰ ਵੀ ਲਿਆ ਸਕਦਾ ਸੀਗਾ ਬਟ ਮੈਂ ਕਿਹਾ ਇੰਨੀ ਹੈ ਨਹੀਂ ਯਾਰ ਕਿ ਠੰਡ ਮੈਂ ਲਿਆਉਂਦਾ ਸੀਗਾ ਅਤੇ ਆਪਾਂ ਕੋਟੀ ਜਾੜੀ ਆ ਤਾਂ ਤਰਪਾਲੀ ਆ ਜਿਹੜੇ ਬਾਈ ਫਲੈਟ ਵੱਡੇ ਚਲਾਉਂਦੇ ਹੋਣੇ ਉਹਨਾਂ ਨੂੰ ਪਤਾ ਹੋਣਾ ਚੈੱਕ ਕਰੋ ਕਹਿੰਦੇ ਉਹ ਗੁੱਲਾ ਛੋਟਾ ਪੈ ਗਿਆ ਗੁੱਲਾ ਲੈਣ ਗਏ ਉਹ ਹੁੱਕ ਕਰਕੇ ਅਤੇ ਫਿਰ ਇਹਨੂੰ ਕੀ ਕਹਿੰਦੇ ਕੰਮ ਗਏ ਲੈ ਉਹ ਵੀ ਕਹਿੰਦੇ ਚਿੱਟਾ ਚਿੱਟਾ ਹੀ ਹੋਇਆ ਪਿਆ ਉਹਨਾਂ ਆਪ ਵੀ ਚਿੱਟੇ ਹੋਏ ਫਿਰਦੇ ਚੈੱਕ ਕਰ ਬਾਕੀ ਦੇਖਦੇ ਹਾਂ ਗੁਲਾਬ ਚੱਕ ਲਈਏ ਮੈਂ ਕਿਹਾ ਥੱਲੇ ਸਿੱਟਿਆ ਸੀਗਾ ਐਂ ਕੱਪੜਿਆਂ ਦਾ ਤਾਂ ਬਾਹਲਾ ਬੁਰਾ ਹਾਲ ਨਹੀਂ ਹੋਇਆ ਉਹਦਾ ਅਤੇ ਠੀਕ ਹੀ ਆ ਕੰਮ ਕਿਉਂਕਿ ਆਪਾਂ ਕਿਹੜਾ ਥੱਲੇ ਲੰਮੇ ਪਿਆ ਕਿਤੇ ਕਹਿੰਦੇ ਸੁਣਦ ਨਹੀਂ ਆਉਣ ਦਿਆ ਇੱਧਰ ਚੈੱਕ ਕਰੋ ਚਿੱਟਾ ਹੀ ਚਿੱਟਾ ਕੱਤੇ ਆ ਸਾਰੇ ਗਰਮੀਆਂ 'ਚ ਇੱਥੇ ਖੇਤੀ ਖੂਤੀ ਹੁੰਦੀ ਆ ਮੈਨੂੰ ਲੱਗਦਾ ਖੇਤੀ ਦਾ ਕੋਈ ਸੰਦ ਬੜੇਵਾ ਜੀ ਅਤੇ ਆਹ ਆਪਾਂ ਆਪਣੀਆਂ ਸਟਰੈਪਾਂ ਸੁਪਰ ਰੈਪ ਕਰਤੀਆਂ ਆ ਮੈਂ ਵੀਡੀਓ ਅੱਗੇ ਵੀ ਆ ਬਣਾ ਕੇ ਗਿਆ ਵਿੱਚ ਮੈਨੂੰ ਲੱਗਦਾ ਹੱਥ ਨਹੀਂ ਲੱਗਾ ਉਹ ਚਲੇ ਸਟਾਰਟ ਨਹੀਂ ਹੋਈ ਕੱਟੀ ਗਈ ਜਿੰਨੀਆਂ ਕੁਈਆਂ ਕਰਤੀਆਂ ਠੰਡ ਬਹੁਤ ਨਾ ਅੱਕੜੀਆਂ ਪਈਆਂ ਮੈਂ ਕਿਹਾ ਚੱਲ ਦੁਬਾਰਾ ਬਣਾ ਲੈਂਦੇ ਹਾਂ ਅਤੇ ਆਹ ਲਿਆ ਇਹ ਆਪਣਾ ਕੋਈ ਸੰਦ ਜਿਹਾ ਸੀਨਾ ਹੁਣ ਹੁੱਕ ਕਰਕੇ ਲੈ ਕੇ ਜਾਣਗੇ ਅਤੇ ਆਪਾਂ ਸਾਰਾ ਆਲਮੋਸਟ ਕਰ ਦਿੱਤਾ ਸੀਗਾ ਤੁਹਾਨੂੰ ਦੱਸਿਆ ਜਿੱਦਾਂ ਅਨਲੋਡ ਆ ਨਾ ਅਨਲੋਡ ਕਹਿ ਦਿੱਤਾ ਦੂਜਾ ਮਤਲਬ ਸਿਕਿਓਰ ਕਰਤਾ ਸੀਗਾ ਪਹਿਲਾਂ ਸਿਕਿਓਰ ਕਹਿ ਦਿਉ ਕੱਸਣ ਨੂੰ ਕਹਿ ਦਿੰਦੇ ਅਨਸਿਕਿਓਰ ਲੋਨ ਨੂੰ ਕਹਿ ਦਿੰਦੇ ਹਾਂ ਅਤੇ ਇੱਦਾਂ ਹਿਸਾਬ ਕਿਤਾਬ ਸੀ ਬਾਕੀ ਕੰਮ ਸ਼ਾਨਦਾਰ ਆ ਯਾਰ ਠੰਡ ਤੋਂ ਥੋੜ੍ਹਾ ਜਿਹਾ ਬਾਜ਼ਾਰ ਰੱਖੋ ਕੱਪੜੇ ਕੁੱਪੜੇ ਪਾ ਕੇ ਰੱਖੋ ਮੈਂ ਵੀ ਹੁਣ ਗਲਵ ਲਾਇਆ ਸੀਗਾ ਅਤੇ ਮੈਨੂੰ ਹੈ ਨਾ ਹੱਥ ਮੇਰਾ ਫਰੀਜ਼ੋਂ ਲਾ ਪਿਆ ਮੈਂ ਨਾਲ ਹੀ ਗਲਵ 'ਚ ਪਾ ਲਿਆ ਹੁਣ ਆ ਦੋਨੇ ਗਲਵਸ ਪਾਏ ਆ ਦੂਜੇ ਹੱਥ ਨੂੰ ਦਿਖਾਉਣਾ ਦੂਜੇ ਹੱਥ ਬਸ ਇਹ ਆ ਹੋਰ ਕੁਛ ਨਹੀਂ ਗਾ ਮੂੰਹ ਨੂੰ ਨਹੀਂ ਬੜੀ ਠੰਡ ਲੱਗਦੀ ਤਾਂ ਮਫਲਰ ਲੈ ਲਓ ਮੈਂ ਵੀ ਲੈ ਕੇ ਆਊਂਗਾ ਮੈਂ ਹਜੇ ਲਿਆਉਂਦਾ ਨਹੀਂ ਇੰਨੀ ਠੰਡ ਨਹੀਂ ਸੀਗੀ ਅਤੇ ਬਾਕੀ ਗੁੱਡ ਆ ਕੰਮ ਸ਼ਾਨਦਾਰ ਆ ਪਹਿਲਾਂ ਲੋਡ ਮੈਂ ਇੱਥੇ ਚੱਕਿਆ ਆਹ ਮੇਰੀ ਟਾਰ ਪਾ ਵੀ ਇਹਨਾਂ ਇਹ ਪਹਿਲੇ ਲੋਡ 'ਤੇ ਪਾਈ ਸੀ ਬਾਅਦ 'ਚ ਨਹੀਂ ਕਦੀ ਲੋਡ ਪਈ ਅਤੇ ਜਿਹੜੇ ਗੋਰੇ ਤੋਂ ਮੈਂ ਟ੍ਰੇਲਰ ਬਾਏ ਕੀਤਾ ਉਹਨੇ ਮੈਨੂੰ ਨਾਲ ਹੀ ਸਮਾਨ ਸਾਰਾ ਦੇ ਦਿੱਤਾ ਸੀਗਾ ਕਿਉਂਕਿ ਉਹ ਰਿਟਾਇਰ ਹੋਣ ਲੱਗਾ ਸੀਗਾ ਬੰਦਾ ਨਾਈਸ ਸੀਗਾ ਸੋਰੀ ਯਾਰ ਬੰਦਾ ਨਾਈਸ ਸੀਗਾ ਅਤੇ ਟ੍ਰੇਲਰ ਵੀ ਜਾਇਜ਼ ਮਿਲ ਗਿਆ ਨਵਾਂ ਤਾਂ ਬਹੁਤ ਮਹਿੰਗਾ ਆ ਆਪਾਂ ਯੂਜ਼ ਹੀ ਲਿਆ ਸੀਗਾ ਇਹ ਆਹ ਟਰੱਕ ਵੀ ਆਪਣਾ ਯੂਜ਼ ਲਿਆ ਸੀ ਪਰ ਇਹ ਥੋੜ੍ਹਾ ਚੱਲਿਆ ਸੀਗਾ ਉਦੋਂ ਟਰੱਕ ਜਿਹੜਾ ਸੀਗਾ ਟ੍ਰੇਲਰ ਵਧੀਆ ਹਾਲਾਤ 'ਚ ਮਿਲ ਗਿਆ ਆਪਾਂ ਨੂੰ ਅਤੇ ਬਸ ਹੁਣ ਦੇਖਦੇ ਹਾਂ ਕਦੋਂ ਕਰਦੇ ਹਾਂ ਲੋਡ ਅਤੇ ਮੂੰਹ ਤਾਂ ਦਿਖਾਉਂਦਾ ਇੱਕ ਵਾਰੀ ਮੈਂ ਫਿਰ ਅਤੇ ਮੂੰਹ ਦੇਖ ਸਕਦੇ ਹਾਂ ਪੂਰਾ ਹੈ ਕਹਿੰਦੇ ਬਰਫ ਵਾਲਾ ਬਾਬਾ ਆਉਣੇ ਆ ਪਿਆ ਹੈ ਨਜ਼ਾਰੇ ਆ ਯਾਰ ਉੱਦਾਂ ਦੇਖ ਲਓ ਉਹ ਪਿੱਛੇ ਰੇਨਬੋ ਵੀ ਪਈ ਹੈ ਮੇਰੇ ਤੁਹਾਨੂੰ ਪਤਾ ਨਹੀਂ ਦੀ ਹੋਊ ਕਿ ਨਹੀਂ ਉਹ ਪਿੱਛੇ ਹੈਗੀ ਆ ਪਿੱਛੇ ਕਿਹੜੀ ਜੀ ਧੁੱਪ ਵੀ ਦੇਖੋ ਲੱਗੀ ਇੱਦਾਂ ਦੀ ਗੱਲ ਨਹੀਂ ਲੈ ਪਰ ਇਹ ਧੁੱਪ ਵੀ ਸਾਲੀ ਮੇਰੀ ਠੰਡ 'ਚ ਕੁਛ ਨਹੀਂ ਕਰਦੀ ਹੈਗੀ ਇੱਕ ਉਹ ਦੀ ਜਦੋਂ ਪਿੱਛੇ ਪਿਆ ਤੁਹਾਨੂੰ ਦੇਖੋਗਾ ਸ਼ਾਇਦ ਉਹ ਪਿਆ ਨਹੀਂ ਪਿੱਛੇ ਰੋਲ ਜਿਹਾ ਵਾਲਾ ਇਹ ਆ ਦੇ ਇਹ ਸੇਮ ਇਹਦੇ ਨਾਲ ਦਾ ਹੀ ਜਿਹੜਾ ਆਪਾਂ ਲੈ ਕੇ ਆਏ ਹਾਂ ਕਨੇਡਾ ਇਹ ਆ ਬਾਬਿਓ ਪਰ ਨਜ਼ਾਰੇ ਬਹੁਤ ਆ ਕੰਮ ਕਰਦੇ ਹਾਂ ਮਿਹਨਤ ਕਰਦੇ ਹਾਂ ਨਾ ਇੱਕ ਹੋਰ ਖੜਾ ਇੱਧਰ ਆ ਦੇ ਯੌਂ ਡੀਅਰ ਕਹਿੰਦੇ ਇਹਨੂੰ ਯੌਂ ਡੀਅਰ ਇੱਦਾਂ ਹਿਸਾਬ ਆ ਅਤੇ ਬਾਕੀ ਚਲੋ ਹੁੱਕ ਕਰਦੇ ਹਾਂ ਫਿਰ ਤੁਰਦੇ ਹੋਏ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਠੰਡ ਬਹੁਤ ਥੋੜ੍ਹੇ ਨਿੱਘੇ ਹੋਈ ਆਪਾਂ ਬਹਿ ਕੇ ਦੇਖੋ ਕਦੋਂ ਲਾਉਂਦੇ ਆ ਹੁਣ ਇਹਨਾਂ ਦੀ ਜ਼ਿੰਮੇਵਾਰੀ ਆ ਆਪਾਂ ਖੋਲ੍ਹਣਾ ਹੀ ਖੋਲ੍ਹਤਾ ਚੱਲੀਏ ਟਰੱਕ 'ਚ ਗੁਲਾਬ ਵੀ ਅੰਦਰ ਹੀ ਰੱਖ ਲੈਣੇ ਆ ਗਰਮ ਹੋ ਜਾਣਗੇ ਕਿਉਂਕਿ ਠੰਡੇ ਹੋ ਗਏ ਨਾ ਇਹ ਵੀ ਬਾਹਰ ਹੀਟ ਦਾ ਟਰੱਕ ਆਉਣੀ ਆ ਆਪਣਾ ਸਾਹਿਲ ਸੁੱਤਾ ਤਾਂ ਕਰਕੇ ਆ ਚੱਲਾ ਪਾਣੀ ਬਣ ਕੇ ਆ ਸਾਰਾ ਪਾਣੀ ਬਣੀ ਜਾਂਦਾ ਟਰੱਕ ਜਾ ਗਿਆ ਨਾ ਬਸ ਐਂ ਸਾਰਾ ਖੁੱਲ ਜਾਣਾ ਪਰ ਤੁਸੀਂ ਗੈਸ ਕਰ ਸਕਦੇ ਯਾਰ ਠੰਡ ਬਹੁਤ ਆ ਆਪਾਂ ਕੱਪੜੇ ਕੁੱਪੜੇ ਇੱਦਾਂ ਇੱਥੇ ਇੱਦਾਂ ਵੀ ਠੰਡੇ ਯਾਰ ਜਿੱਦਾਂ ਕੱਪੜੇ ਕੁੱਪੜੇ ਆ ਨਾ ਆਪਾਂ ਪਾਏ ਆ ਇਹ ਨਹੀਂ ਲੱਗਦੀ ਜਿੱਥੋਂ ਨੰਗਾ ਆ ਉਹ ਕਈ ਵਾਰੀ ਜੇ ਬੰਦਾ ਹੁਣ ਹੱਥ ਫਰੋਸਟ ਹੋ ਜਾਵੇ ਪਿਛਲੇ ਗੇੜੇ 'ਤੇ ਮੈਂ ਦੂਜਾ ਟ੍ਰੇਲਰ ਲੈ ਕੇ ਆਇਆ ਸੀ ਮੈਂ ਇੱਦਾਂ ਤਾਂ ਦੋ ਟ੍ਰੇਲਰ ਆਪਣੇ ਤੋਂ ਦੋਨੇ ਯੂਜ਼ ਕਰਦੇ ਰਹੀ ਦਾ ਪਰ ਮੋਸਟਲੀ ਹੁਣ ਉਹ ਵਧੀਆ ਲੱਗਦਾ ਕੰਮ ਕਰਨਾ ਅਤੇ ਇੱਕ ਤਾਂ ਉਹ 'ਚ ਭੱਜ ਲਓ ਜ਼ਿਆਦੀ ਆ ਅਤੇ ਮੈਂ ਵੱਧ ਟਰੱਕ ਚਲਾਉਣਾ ਪੈਂਦਾ 'ਚ ਘੱਟ ਟਰੱਕ ਚਲਾਉਣਾ ਪੈਂਦਾ ਚਾਰ ਪੈਸੇ ਵਧੀਆ ਬਣ ਜਾਂਦੀ ਚਲੋ ਜੇ ਮਿਹਨਤ ਵੀ ਕਰਦੇ ਹਾਂ ਅਤੇ ਬਟ
ਕੀ ਕਹਿੰਦੇ ਆ ਇਹ ਬਸ ਇਹ ਉਦੋਂ ਮੈਂ ਨਾ ਮੇਰਾ ਟਰੱਕ ਦੀ ਡੈਫ ਹੁੰਦੀ ਆ ਕਿਤੇ ਮੈਂ ਉਹਦੇ ਵਿੱਚ ਮੈਂ ਪਾਉਣਿਆ ਸੀਗਾ ਫਲੂਡ ਉਹ ਮਾਈਨਸ ਜ਼ਿਆਦਾ ਸੀ ਉਦੋਂ 15 ਦੇ ਉੱਤੇ ਚੱਲਦੇ ਤਾਂ ਪੰਪਾਂ 'ਤੇ ਚੱਲਦੀ ਨਹੀਂ ਕੈ ਜੈਰੀ ਕੈਨ ਲੈ ਕੇ ਆਉਣੇ ਪੈਂਦੇ ਆ ਡੈਫ ਦੇ ਅਤੇ ਉਹ ਆਪ ਫਿਰ ਹੱਥਾਂ ਨਾਲ ਪਾਉਣੀ ਪੈਂਦੀ ਆ ਅਤੇ ਮੈਂ ਗੁਲਾਮੇ ਤੋਂ ਇੱਕ ਸੀ ਇੱਕ ਮੈਂ ਸੈੱਟ ਬੈਠਾ ਹਾਂ ਐਤਕੀ ਤਾਂ ਮੈਂ ਲਿਆ ਇਸ ਕੰਮ 'ਚ ਤਾਂ ਚਾਹੀਦੇ ਚਾਹੀਦੇ ਆ ਉਹ 'ਚ ਵੀ ਚਾਹੀਦੇ ਚਲੋ ਮੈਂ ਡਿੱਗ ਪਿਆ ਮੇਰਾ ਅਤੇ ਮੈਨੂੰ ਇੱਕ ਹੱਥ ਮੇਰਾ ਰਾਈਟ ਬਾਹਰ ਰਹਿ ਗਿਆ ਤੁਸੀਂ ਹੱਥ ਜਿਹਦਾ ਲੂਸ ਨਹੀਂ ਜਾਂਦੇ ਉਹ ਚੀਜ਼ ਹੋ ਗਈ ਆ ਮੇਰਾ ਆਹ ਦੇਖੋ ਮਾਸ ਇੱਥੇ ਦਿਖਾ ਲੈਂਦਾ ਮੈਂ ਆਹ ਹੱਥ ਤੋਂ ਆਹ ਦੇ ਉਂਗਲਾਂ ਤੋਂ ਡਿੱਠਾ ਪਿਆ ਅੰਗੂਠੇ ਤੋਂ ਡਿੱਠਾ ਪਿਆ ਇਹ ਦੋਨੇ ਉਂਗਲਾਂ ਮੇਰੀਆਂ ਜਿੱਦਾਂ ਨਾ ਸੜ ਨਹੀਂ ਜਾਂਦੀਆਂ ਜਦੋਂ ਬੱਦਰੀਆਂ ਫਰੀਜ਼ ਹੋ ਜਾਂਦੀਆਂ ਐਂ ਹੋ ਗਈਆਂ ਦੋ ਦਿਨ ਬਹੁਤ ਸੜ ਪਿਆ ਫਿਰ ਜਾ ਕੇ ਕਿਤੇ ਸੈੱਟ ਹੋਇਆ ਅਤੇ ਆਪਾਂ ਹੁਣ ਮਾਸ ਜਿਹਾ ਲਿੱਥ ਗਿਆ ਜਿੱਦਾਂ ਮਤਲਬ ਠੰਡ ਵੀ ਜੇ ਕਹੀਏ ਠੰਡ 'ਚ ਬੰਦਾ ਜੰਮ ਜੂ ਨਹੀਂ ਸਾੜ ਦਿੰਦੀ ਪਿੰਡੇ ਨੂੰ ਤੁਹਾਡੇ ਨੂੰ ਜਿੱਦਾਂ ਫਰੋਸਟ ਕਰ ਦਿੰਦੀ ਆ ਜ਼ਿਆਦਾ ਵੀ ਹੋ ਜਾਏ ਤਾਂ ਬੰਦੇ ਦਾ ਬਲੱਡ ਰੁਕ ਜਾਂਦਾ ਨਾ ਕਿਉਂਕਿ ਬਲੱਡ ਜੰਮਣ ਲੱਗ ਪੈਂਦਾ ਤਾਂ ਇਹ ਚੀਜ਼ ਹੁੰਦੀ ਆ ਅਤੇ ਪਰਹੇਜ਼ ਰੱਖੋ ਬਾਕੀ ਚੱਕ ਦਿਓ ਫੱਟੇ ਚੱਲਦੇ ਹਾਂ ਕਰਦੇ ਹਾਂ ਗੱਲਬਾਤ ਫਿਰ ਆਪਾਂ ਤੁਹਾਡੇ ਨਾਲ ਹੁੱਕ ਕਰਕੇ ਕਹਿੰਦੇ ਲੋਡ ਹੋ ਗਿਆ ਡਨ ਸਾਰਾ ਕੁਛ ਹੁੱਕ ਹੁੱਕ ਕਰ ਲਿਆ ਆਪਾਂ ਸਮਾਨ ਆਪਣਾ ਸਾਂਭ ਲਿਆ ਪੇਟੀ ਦੇ ਵਿੱਚ ਸਟਰੈਪਾਂ ਉਹ ਥੱਲੇ ਟੂਲ ਬੋਕਸ ਵਿੱਚ ਸੰਗਲ ਬੈਂਡਰ ਅਤੇ ਆਲ ਗੁੱਡ ਆ ਚੈੱਕ ਚੁੱਕ ਕਰ ਲਈਆਂ ਲਾਈਟਾਂ ਵੀ ਬਸ ਹੁਣ ਆਪਾਂ ਚਾਲੇ ਪਾ ਲੈਣੇ ਆ ਦੇਖਦੇ ਹਾਂ ਲੋਡ ਕਿੱਧਰ ਦਾ ਆ ਅਗਲਾ ਆਉਂਦਾ ਅਤੇ ਫਿਰ ਚੱਲਦੇ ਹਾਂ ਉੱਧਰ ਨੂੰ ਆਲ ਗੁੱਡ ਟੂ ਗੋ ਆ ਚਲੋ ਚੱਲਦੇ ਹਾਂ ਰੂਟ 'ਤੇ ਚੜ੍ਹ ਕੇ ਕਰਦੇ ਹਾਂ ਗੱਲ ਪੰਪ 'ਤੇ ਆ ਗਏ ਸੀਗੇ ਯਾਰ ਆਪਾਂ ਲੋਡ ਲਾ ਤਾ ਜੀ ਤੁਹਾਨੂੰ ਦੱਸਿਆ ਜੀ ਉੱਥੋਂ ਨਾ ਹੁਣ ਨਾ ਸ਼ਾਵਰ ਸ਼ੂਵਰ ਲੈ ਲਈਏ ਪਰਸੋਂ ਦੇ ਤੁਰੇ ਹਾਂ ਯੂ ਨੋ ਇਹ ਲੋਡ ਵੀ ਚੱਕਿਆ ਇਹ ਲਾਇਆ ਵੀ ਕੱਪੜੇ ਕੁੱਪੜੇ ਮਾੜੇ ਮੋਟੇ ਗੰਦੇ ਵੀ ਹੋਏ ਆ ਉੱਦਾਂ ਤਾਂ ਕੱਪੜੇ ਹੋਰ ਵੀ ਰੱਖੇ ਆ ਟ੍ਰੇਲਰ ਖਾਲੀ ਆ ਅਤੇ ਇੱਕ ਕਾਂਡ ਉੱਥੇ ਆਪਣਾ ਹੋਰ ਹੋ ਗਿਆ ਹੋਇਆ ਕਿ ਬਰਫ ਸੀਗੀ ਇੱਥੇ ਤਾਂ ਹੀ ਚੱਕਰ ਪੈ ਗਿਆ ਕਹਿੰਦੇ ਆਹ ਬੱਚਾ ਜੀ ਕਦੀ ਅੱਜ ਤਾਂ ਹੀ ਤਾਂ ਹੋਇਆ ਨਹੀਂ ਬਾਬੇ ਦੀ ਮਿਹਰ ਨਾਲ ਪਰ ਚਲੋ ਇਹ ਵੀ ਖਰੇ 'ਚ ਵੀ ਕੋਈ ਭਲਾ ਹੋਊਗਾ ਕੋਈ ਚੱਕਰ ਨੀਗਾ ਅਤੇ ਆਪਣੀ ਜੀ ਸੀਲਿੰਗ ਥੋੜ੍ਹੀ ਜਿਹੀ ਟੁੱਟ ਗਈ ਆ ਬਾਹਲਾ ਤਾਂ ਨਹੀਂ ਕੁਛ ਹੋਇਆ ਐਡਾ ਵੀ ਖਾਸ ਨਾ ਅਤੇ ਇਹ ਚੱਕਰ ਜਿਹਾ ਚੱਲ ਗਿਆ ਅਤੇ ਉਹ ਕਿਉਂਕਿ ਬਰਫ ਇੱਥੇ ਤਾਂ ਹੀ ਸੀਗੀ ਆਲਮੋਸਟ ਮੈਨੂੰ ਉਹ ਕਹਿੰਦਾ ਆਉਂਦੇ ਉਹ ਵਿੱਚ ਕਿਤੇ ਕਿੱਲਾ ਕੱਢਿਆ ਸੀ ਉਹ ਟਰੱਕ ਐਨ ਖਹਿ ਕੇ ਲੰਘਿਆ ਉੱਥੋਂ ਹੈ ਨਾ ਉਹਦੇ ਨਾਲ ਮੈਂ ਇਹਦਾ ਮੂਹਰਲਾ ਟਾਇਰ ਇੱਥੋਂ ਲੰਘ ਗਿਆ ਲਾ ਲਓ ਹੈ ਨਾ ਜਦੋਂ ਇੱਥੇ ਜਗ੍ਹਾ ਆਈ ਅਤੇ ਇਹ ਨਾਲ ਉਹਦੇ ਖਹਿ ਗਿਆ ਅਤੇ ਕਹਿ ਲਓ ਉਹਨੂੰ ਵੀ ਕੀ ਕਹਿ ਸਕਦੇ ਸੀਗੇ ਹੁਣ ਉਹਨੂੰ ਵੀ ਨਹੀਂ ਪਤਾ ਸੀ ਨਾ ਅਤੇ ਬਾਕੀ ਠੀਕ ਆ ਚਲੀਏ ਸ਼ਾਵਰ ਲੈ ਕੇ ਆਉਂਦੇ ਹਾਂ ਅਤੇ ਫਿਰ ਮਾਰਦੇ ਹਾਂ ਤੁਹਾਡੇ ਨਾਲ ਆ ਕੇ ਗੱਲਬਾਤ ਅਤੇ ਸ਼ਾਵਰ ਹੋ ਗਿਆ ਡਨ ਆਪਣਾ ਅਤੇ ਜਿੱਦਾਂ ਕਿ ਲੋਡ ਵੀ ਤੁਹਾਨੂੰ ਦਿਖਾਇਆ ਡਿਲੀਵਰ ਕਰਤਾ ਆਪਾਂ ਅਤੇ ਪੰਪ 'ਤੇ ਆ ਗਏ ਹਾਂ ਅਤੇ ਸ਼ਾਵਰ ਹੋ ਗਿਆ ਡਨ ਅਤੇ ਹੁਣ ਨੈਕਸਟ ਲੋਡ ਦੇਖਦੇ ਪਏ ਹਾਂ ਕਿੱਧਰ ਨੂੰ ਜਾਣਾ ਆ ਅਤੇ ਹਜੇ ਤਾਂ ਫਿਲਹਾਲ ਤਾਂ ਕੁਛ ਆਇਆ ਨੀਗਾ ਅਤੇ ਬਾਕੀ ਜਿਵੇਂ ਹੀ ਬਣਦੀ ਗੱਲ ਅਤੇ ਫਿਰ ਆਪਾਂ ਕੀ ਕਹਿੰਦੇ ਆ ਲੋਡ ਚੱਕਦੇ ਹਾਂ ਅਤੇ ਪਰ ਆਪਾਂ ਜਿਹੜਾ ਵਲੋਗ ਹੋਊਗਾ ਹੁਣ ਇਹ ਆਪਾਂ ਇੱਥੇ ਖਤਮ ਕਰ ਦੇਣਾ ਆ ਅਤੇ ਜਿਹੜਾ ਅਗਲਾ ਵਲੋਗ ਹੋਊਗਾ ਉਹ ਆਪਾਂ ਅਗਲੇ ਲੋਡ ਤੋਂ ਹੀ ਜਿੱਥੋਂ ਚੱਕਾਂਗੇ ਉੱਥੇ ਸਟਾਰਟ ਕਰਦੇ ਹਾਂ ਕਿਉਂਕਿ ਕੁਛ ਨਹੀਂ ਪਤਾ ਹਜੇ ਅੱਜ ਚੱਕਣਾ ਜੇ ਜਾਂ ਕੱਲ੍ਹ ਚੱਕਣਾ ਕੱਲ੍ਹ ਤਾਂ ਸੈਟਰਡੇ ਆ ਨਾ ਹੁਣ ਇੱਥੇ ਫਰਾਈਡੇ ਆ ਜੇ ਨਾ ਹੋਇਆ ਤਾਂ ਆਪਾਂ ਇੱਥੋਂ ਵਿਨੀਪੈਗ ਲਾ ਗਏ ਆਪਾਂ ਵਿਨੀਪੈਗ ਚੱਲ ਜਾਣਾ ਸਾਹਿਲ ਵੀ ਉੱਥੇ ਹੈ ਨਾ ਜਿੱਦਾਂ ਰਹਿੰਦਾ ਆ ਅਤੇ ਟੋਰੋਂਟੋ ਆਇਆ ਮੂਵ ਹੋ ਗਿਆ ਕਹਿ ਲਓ ਕਿ ਹਜੇ ਪ੍ਰੋਪਰ ਨਹੀਂ ਆ ਉੱਥੇ ਵੀ ਰਹਿੰਦਾ ਆ ਅਤੇ ਫਿਰ ਆਪਾਂ ਵਿਨੀਪੈਗ ਚੱਲ ਜਾਣਾ ਫਿਰ ਜਦੋਂ ਲੋਡ ਆ ਗਿਆ ਮੰਡੇ ਫਿਰ ਚੱਕਦੇ ਹਾਂ ਕਿਤਿਓਂ ਅਤੇ ਉਹਨਾਂ ਟਾਈਮ ਤੁਸੀਂ ਆਹ ਵੀਡੀਓ ਦੇਖ ਲਈ ਆ ਅਤੇ ਕਰ ਲਿਆ ਇੰਜੋਏ ਅਤੇ ਹੁਣ ਇਹਨੂੰ ਸ਼ੇਅਰ ਵੀ ਕਰ ਦਿਓ ਚੈਨਲ ਸਬਸਕ੍ਰਾਈਬ ਕਰ ਦਿਓ ਜੇ ਕਿਸੇ ਨੂੰ ਵਧੀਆ ਲੱਗਾ ਅਤੇ ਬਾਕੀ ਹੋਰ ਵੀ ਆਪਾਂ ਘੈਂਟ ਘੈਂਟ ਇੱਦਾਂ ਹੁਣ ਵੱਖੋ ਵੱਖ ਤਰ੍ਹਾਂ ਦੇ ਲੋਡ ਹੋਰ ਵੀ ਟਰੈਕਿੰਗ ਤੋਂ ਇਲਾਵਾ ਵੀ ਟਰਾਈ ਕਰਾਂਗੇ ਵਲੋਗ ਵਧੀਆ ਵਧੀਆ ਤੁਹਾਡੇ ਲਈ ਸ਼ੂਟ ਕਰੀਏ ਅਤੇ ਬਸ ਐਵੇਂ ਚੱਲੀ ਜਾਣਾ ਅਤੇ ਚਲੋ ਠੀਕ ਆ ਜੀ ਟੇਕ ਕੇਅਰ ਰੱਬ ਰੱਖਾ।